ਆ ਸੋਨੂੰ ਇੱਕ ਨਿਊਜ਼ ਦਿਖਾਣੇ ਆ ਜੀ, ਇੱਕ ਲੁੱਚੇ ਦੀ ਵੀਡੀਓ ਇਨਸਾਨੀਅਤ ਨੂੰ ਸ਼ਰਮਨਾਕ ਕਰ ਦਿੱਤਾ। ਜਿਹਦੇ ਸਿਰ ਤੇ ਦਸਤਾਰ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦਾ ਜਾਂ ਆਪਣੇ ਆਪ ਨੂੰ ਇਨਸਾਨ ਵੀ ਕਹਾਉਂਦਾ, ਉਹ ਇਹ ਨਿਊਜ਼ ਪੂਰੀ ਦੀ ਪੂਰੀ ਦੇਖੇ ਕਿ ਇਹਨਾਂ ਦੀਆਂ ਕੀ ਕਰਤੂਤਾਂ ਨੇ ਕੰਜਰਾਂ ਦੀਆਂ। ਆ ਜੋ ਬਾਦਲਾਂ ਦਾ ਕੌਲੀ ਚੱਟ ਧਿਆਨ ਮੰਡ, ਇਹ ਧਿਆਨ ਮੰਡ ਦੀ ਵੀ ਵਿੱਚ ਵੀਡੀਓ ਲਾਈ ਆ। ਇਹ ਬੋਲਦਾ ਕੀ ਆ, ਕੀ ਆਪਣੀ ਕਹਿਣੀ ਕਰਨੀ ਤੇ ਹੈਗਾ। ਇਹ ਧਿਆਨ ਮੰਡ ਆ ਤੁਹਾਨੂੰ ਦਿਖਾਲਣ ਜਾ ਰਿਹਾ ਜੀ ਇੱਕ ਲੁੱਚੇ ਦੇ ਕਾਰਨਾਮੇ। ਇਸ ਲੁੱਚੇ ਦੀ ਵੀਡੀਓ ਦੇਖੋ ਤੁਸੀਂ, ਕਿਵੇਂ ਇਹ ਗੋਰੀਆਂ ਦੇ ਨਾਲ ਪੁੱਠੇ ਪੰਗੇ ਲੈਂਦਾ। ਇਹ ਵੀਡੀਓ ਤੁਹਾਨੂੰ ਦਿਖਾਉਣੇ ਆ। ਪਰ ਅੱਜ ਇੱਥੇ ਦੁੱਖ ਦੀ ਗੱਲ ਇਹ ਆ ਕਿ ਜਿਹੜੇ ਆ ਸਿੱਖ ਜਥੇਬੰਦੀਆਂ ਦੇ ਆਗੂ ਕਹਾਉਂਦੇ ਨੇ, ਇਹਨਾਂ ਦੀਆਂ ਕਰਤੂਤਾਂ ਦੇਖੋ। ਹਰਮੰਦਰ ਸਾਹਿਬ ਦੇ ਜੋ ਅਜਾਇਬ ਘਰ ਆ, ਇਸ ਲੁੱਚੇ ਦੀ ਉੱਥੇ ਫੋਟੋ ਲਾ ਦਿੱਤੀ। ਪਹਿਲਾਂ ਤਾਂ ਸ਼ਹੀਦਾਂ ਸੂਰਮਿਆਂ ਦੀਆਂ ਫੋਟੋਆਂ ਲੱਗਦੀਆਂ ਹੁੰਦੀਆਂ ਸੀ, ਹੁਣ ਬਲਾਤਕਾਰੀਆਂ ਦੀਆਂ ਫੋਟੋਆਂ ਅਜਾਇਬ ਘਰ ਦੇ ਵਿੱਚ ਲੱਗਦੀਆਂ ਨੇ ਹਰਮੰਦਰ ਸਾਹਿਬ ਦੇ ਵਿੱਚ। ਹੁਣ ਤੁਸੀਂ ਇਹ ਦੇਖੋ ਕਿ ਮੱਸੇ ਰੰਗੜ ਤੋਂ ਇਹ ਘੱਟ ਬੇਅਦਬੀ ਕਰਦੇ ਨੇ। ਆ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਕਹਾਉਂਦੀਆਂ ਨੇ, 3-3 ਫੁੱਟੀਆਂ ਕਿਰਪਾਨਾਂ ਫੜੀਆਂ ਹੋਈਆਂ ਨੇ। ਆ ਤੁਹਾਨੂੰ ਫੋਟੋਆਂ ਵੀ ਨਾਲ ਦਿਖਾ ਰਹੇ ਆ। ਇਹਨਾਂ ਨੂੰ ਕੋਈ ਥੋੜੀ ਬਹੁਤੀ ਸ਼ਰਮ ਹਿਆ ਹੈਗੀ ਆ ਕਿ ਇੱਕ ਪੈਸਾ ਹੀ ਇਹਨਾਂ ਦੇ ਲਈ ਸਭ ਕੁਝ ਆ। ਇਹਨਾਂ ਦੀਆਂ ਕੀ ਕੰਜਰਾਂ ਦੀਆਂ ਕਰਤੂਤਾਂ ਨੇ। ਆ ਦੀ ਨਿਊਜ਼ ਦੇਖ ਲਓ, ਇਹਨੇ ਕਿੰਨੇ ਬਲਾਤਕਾਰ ਕਰੇ ਨੇ। ਆ ਨਿਊਜ਼ ਦੇ ਵਿੱਚ ਤੁਹਾਨੂੰ ਸਾਰਾ ਪ੍ਰੂਫ ਤੇ ਸਬੂਤ ਤੁਹਾਨੂੰ ਦਿਖਾ ਰਹੇ ਆ। ਜੋ ਜੋਗੀ ਕਹਾਂਦਾ ਭਜਨਾ, ਇਸ ਦੀ ਫੋਟੋ ਹਰਮੰਦਰ ਸਾਹਿਬ ਤੇ ਲਾਈ ਹੋਈ ਆ। ਇਸ ਕੰਜਰ ਦੀਆਂ ਕਰਤੂਤਾਂ ਉਹ ਗੋਰੀਆਂ ਦੱਸ ਰਹੀਆਂ ਨੇ। ਉਹ ਕਹਿ ਰਹੀਆਂ ਨੇ ਕਿ ਸਿੱਖ ਕਮਿਊਨਿਟੀ ਦੇ ਵਿੱਚੋਂ ਆ ਇਹ, ਪਰ ਇਹਨੂੰ ਕੋਈ ਸਿੱਖ ਨਹੀਂ ਕਹਿ ਸਕਦਾ। ਇਹ ਉਹ ਬੁੱਚੜ ਆ, ਬੁੱਚੜ, ਜੋ ਦਾੜਾ ਰੱਖ ਕੇ ਉੱਤੇ ਪੱਗ ਬੰਨ ਕੇ ਇਸਨੇ ਪਾਪ ਕੀਤੇ, ਕਾਂਡ ਕੀਤੇ, ਜੋ ਸਿੱਖਾਂ ਨੂੰ ਬਦਨਾਮ ਕੀਤਾ। ਉਸ ਤੋਂ ਬਾਅਦ ਬਦਨਾਮ ਕੀਤਾ ਸ਼੍ਰੋਮਣੀ ਕਮੇਟੀ ਨੇ। ਹੁਣ ਤੁਸੀਂ ਕੀ ਕਹੋਗੇ? ਇਹ ਕਿਹਨੇ ਕੀਤਾ? ਸੁਖਬੀਰ ਬਾਦਲ ਨੇ। ਅੱਜ ਦੁਨੀਆ ਤੇ ਵਸਦੀਆਂ ਜਿੰਨੀਆਂ ਵੀ ਗੁਰੂ ਘਰ ਦੀਆਂ ਕਮੇਟੀਆਂ ਨੇ, ਉਹ ਆਪਣੇ ਤੌਰ ਤੇ, ਆਪਣੇ ਪਰਸਨਲ ਤੌਰ ਤੇ ਕੀ ਇਹਨੂੰ ਪੰਥ ਤੋਂ ਸੇਕ ਸਕਦੀਆਂ ਨੇ? ਸੁਖਬੀਰ ਬਾਦਲ ਨੂੰ ਸੇਕ ਸਕਦੀਆਂ ਨੇ। ਉਹਨਾਂ ਦੀ ਜ਼ਮੀਰ ਜਾਗਦੀ ਆ। ਕਹਿੰਦੇ ਨੇ ਜੀ ਕਾਲ ਤਖਤ ਸਾਹਿਬ ਤੋਂ ਸੇਕੋ। ਓਏ ਕਾਲ ਤਖਤ ਸਾਹਿਬ ਤੇ ਤਾਂ ਉਹਦਾ ਕਬਜ਼ਾ ਕੰਜਰ ਦਾ। ਤੁਸੀਂ ਗੁਰੂ ਘਰਾਂ ਤੋਂ ਸੇਕੋ। ਜੇ ਤੁਸੀਂ ਗੁਰੂ ਘਰਾਂ ਤੋਂ ਇਹਨੂੰ ਸੇਕੋਗੇ ਤਾਂ ਉਹ ਤੋਂ ਬਾਅਦ ਜਿਹੜੀਆਂ ਆਹ ਪੈਸੇ ਲੈ ਕੇ ਪਲਦੀਆਂ ਨੇ, ਸਿੱਖ ਜਥੇਬੰਦੀਆਂ ਕਹਾਉਂਦੇ ਨੇ, ਇਹ ਪੈਸੇ ਲੈਂਦੇ ਨੇ ਸੁਖਬੀਰ ਬਾਦਲ ਤੋਂ, ਸ਼੍ਰੋਮਣੀ ਕਮੇਟੀ ਤੋਂ ਲੱਗ ਚੰਦਾ ਲੈਂਦੇ ਨੇ। ਆ ਜਿੰਨੇ ਵੀ ਸਾਧ ਪੂਪ ਨੇ ਹੈਗੇ ਨੇ, ਇਹ ਉਹਨਾਂ ਨੂੰ ਪਾਲਦੇ ਨੇ। ਸੁਖਬੀਰ ਬਾਦਲ ਨੇ ਜੋ ਪਾਪ ਕੀਤੇ ਨੇ ਸਾਰੀ ਦੁਨੀਆ ਨੂੰ ਪਤਾ। ਕੀ ਇਹਨੂੰ ਪੰਥ ਤੋਂ ਨਹੀਂ ਸੇਕ ਸਕਦੇ? ਕੀ ਤੁਸੀਂ ਪੈਸਾ ਹੀ ਮੁੱਖ ਰੱਖ ਲਿਆ ਕਿ ਤੁਹਾਨੂੰ ਪੈਸਾ ਹੀ ਚਾਹੀਦਾ? ਫਿਰ ਕੰਜਰਾਂ ਤੋਂ ਤੁਸੀਂ ਟੱਪ ਗਏ ਹੋ ਜਾਂ ਕੀ ਕਹਿ ਗਈਏ ਤੁਹਾਨੂੰ? ਅਸੀਂ ਇਹ ਸ਼ਬਦ ਬੋਲਣੇ ਨਹੀਂ, ਪਰ ਮੂੰਹ ਚੋਂ ਨਿਕਲਦੇ ਨੇ ਕਿ ਤੁਸੀਂ ਕਰ ਕੀ ਰਹੇ ਹੋ? ਕਿਉਂ ਅੱਜ ਪੈਸਾ ਹੀ ਮੁੱਖ ਰੱਖ ਲਿਆ? ਆ ਕਰਤੂਤਾਂ ਸੁਣੋ ਇਸ ਕੰਜਰ ਦੀਆਂ, ਭਜਨੇ ਦੀਆਂ। ਆ ਸੁਣੋ, ਆਪਣੇ ਕੰਨਾਂ ਦੇ ਨਾਲ ਸੁਣੋ ਕਿ ਇਹਨੇ ਕੀ ਕਰਤੂਤਾਂ ਕੀਤੀਆਂ ਨੇ। ਹਰਾਮੀ ਨੇ। ਇਹਨੂੰ ਕੋਰਟ ਨੇ ਵੀ ਸਿੱਧ ਕਰ ਦਿੱਤਾ ਕਿ ਇਹਨੇ ਬਲਾਤਕਾਰ ਕੀਤੇ ਨੇ। ਬਲਾਤਕਾਰ ਨਹੀਂ, ਬਲਾਤਕਾਰੀ ਦੀ ਨਿਊਜ਼ ਦੇਖ ਲਓ, ਇਹਨੇ ਕਿੰਨੇ ਬਲਾਤਕਾਰ ਕਰੇ ਨੇ। ਆ ਨਿਊਜ਼ ਦੇ ਵਿੱਚ ਤੁਹਾਨੂੰ ਸਾਰਾ ਪ੍ਰੂਫ ਤੇ ਸਬੂਤ ਤੁਹਾਨੂੰ ਦਿਖਾ ਰਹੇ ਆ। ਫਿਰ ਇਸ ਬਲਾਤਕਾਰੀ ਦੀ ਫੋਟੋ ਉੱਥੇ ਲਾ ਦਿੱਤੀ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਫੋਟੋਆਂ ਲੱਗਦੀਆਂ ਨੇ ਅਜਾਇਬ ਘਰ 'ਚ। ਇਹਨਾਂ ਨੇ ਬਾਦਲਾਂ ਕੰਜਰਾਂ ਨੇ ਫੋਟੋ ਉੱਥੇ ਬਲਾਤਕਾਰੀ ਦੀ ਲਾ ਦਿੱਤੀ, ਕਿਉਂਕਿ ਸੁਖਬੀਰ ਬਾਦਲ ਨੇ ਵੀ ਫਿਰ ਬਲਾਤਕਾਰ ਕੀਤੇ ਨੇ ਨਾ, ਕਿਉਂਕਿ ਇਹਦੀ ਫੋਟੋ ਵੀ ਫਿਰ ਉੱਥੇ ਹੀ ਅਜਾਇਬ ਘਰ 'ਚ ਲਾਉਣਗੇ। ਇਹ ਨੇ ਕਰਤੂਤਾਂ। ਇਸ ਨਿਊਜ਼ ਨੂੰ ਦੇਖ ਕੇ ਕਮੈਂਟ ਵੀ ਦਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗਣ ਇਹਨਾਂ ਸ਼੍ਰੋਮਣੀ ਕਮੇਟੀ ਦੀਆਂ ਗੰਦੀਆਂ ਕਰਤੂਤਾਂ। I know you want my attention, I'll give it to you. Stand in the tree pose there. I've finished my work. How's your sex life? ਮੇਰਾ ਫਰਜ਼ ਬਣਦਾ ਹੈ ਕਿ ਜਦੋਂ ਕੌਮ ਦੇ ਉੱਤੇ, ਕੌਮ ਦੀ ਮਰਜ਼ਾਦਾ ਦੇ ਉੱਤੇ, ਕੌਮ ਦੇ ਸਿਧਾਂਤ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ, ਹਮਲਾ ਹੋਵੇ, ਤੇ ਉਹਦੀ ਆਵਾਜ਼ ਬੁਲੰਦ ਕਰਨਾ। Charming, sexy. Look at them. Seduce them.
Is she sexy? We were sent to a camp every summer for about 6 weeks where he would try to give us lectures on how to be a good wife or a good woman. Our only worth was either a happy husband or a happy yogi. But it was 6 weeks of berating and making sure those women were subservient. Is she smiling? Is she sexy? ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਕੁਰਬਾਨੀਆਂ ਨਾਲ ਬਣੀ ਹੈ, ਉਹਦਾ ਵਿਧਾਨ, ਉਹਦਾ ਸੰਵਿਧਾਨ, ਉਹਦੀ ਮਰਜ਼ਾਦਾ। ਇਸ ਲਈ ਮੇਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਸੰਗਤਾਂ ਨੇ ਮੇਰੀ ਡਿਊਟੀ ਲਾਈ ਹੈ। ਮੇਰਾ ਫਰਜ਼ ਬਣਦਾ ਹੈ ਕਿ ਜਦੋਂ ਕੌਮ ਦੇ ਉੱਤੇ, ਕੌਮ ਦੀ ਮਰਜ਼ਾਦਾ ਦੇ ਉੱਤੇ, ਕੌਮ ਦੇ ਸਿਧਾਂਤ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ, ਹਮਲਾ ਹੋਵੇ ਤੇ ਉਹਦੀ ਆਵਾਜ਼ ਬੁਲੰਦ ਕਰਨਾ। Yogi Bhajan's abuse towards me started as soon as I was around him and his entourage. It turns out the secretaries are really just a harem of women at his disposal to either groom girls for him or be part of his bed, really night duty, and cleaning his house. Those were all things to get you ready to be in his bedroom. For a number of years, he was claiming celibacy. He didn't initiate sexual contact with me for a few months. And by the time he did, I had hunkered down into the programming. And it was okay because he was the teacher and he was the one determining my life. But I learned that he had named me publicly in a way I did not ever know about. Premka. It's a name that actually any Punjabi would know meant like a mistress. He claimed to have an exclusive relationship with me for 8 years out of my 16 years until I found out he was having sexual relations with other women at the time. From the standpoint of the power dynamic, anyone he was with was rape. Nobody feels they have much choice in the situation. You know, he's the one in control. There's a last point which I want to discuss with you. It is about rape. Rape is always invited, it never happens. A person who is raped is always providing subconsciously the environments and the arrangements. If you do not provide the circumstances and the arrangements, it is impossible. Rape can't happen unless a woman invites it. There's no way that a woman can be raped. I mean, what an absurdity. Anyway, how do I feel about that? I feel like he was covering himself. I was cleaning the house, and he said, "Turn around for me," which I have subsequently learned was a common thing he did with people. And he touched my boobs, like as I finished turning around, I remember it was almost like sizing me up. And then he said, "You're turning out nicely." You know, like I'm getting ready for him, essentially. I was doing dishes and he came up from behind me and he grabbed my chest and he just kind of said, "I'm just telling you to stand up straight and have a good posture." And he put his hands on my chest and he said, "I'm be proud of these." He gave me a wedding ring, called me his wife. He said I was his youngest wife. I was his most innocent wife. I was his virgin wife, called me the Virgin Queen. Called me the Virgin Queen. And he starts yelling at me about not being a virgin. I essentially think he wanted to make sure I was a virgin so he could break me. He would force me to come watch pornography with him. He then said to me the next time he saw me, "Come get in bed with me." And he didn't stop asking me. And he changed it into, "You need to learn how to kiss. Come make out with me." And I just got more and more aware of that I was in danger. I was freaked. And I just wanted to get out of there. There was no one else there. I was so scared. The adrenaline was rushing, and I walked to that door, and I was like, I'm never going back. I think that if I had stayed, the abuse would have never ended.
I'm not turning around. I am not going to give him a kiss. I am not going to get into bed. Looked at that door and I was just like in my mind thinking, I need to get out of here. Walked over to the bed and he reached for me and my whole body just like froze. My hands were shaking. I think he might have seen that I was crying. And then he just brought my face close to him and kissed me on my forehead. And I walked out of that room and I felt, I will not tell anyone this. Because I didn't want to hurt the community. And I thought that I was the only one. And I thought it was worth holding it in so that no one else would hate him. Silently, many women in 3HO are suffering grievous abuse behind the scenes. Meanwhile, their venerated guru is meeting Pope John Paul II to discuss world unity. People come here like animals, eat, do everything and die. That's not human life. The 90s are jet-set years for Yogi Bhajan. When he's not entertaining dignitaries in his ashram, he's advising governors and meeting with the rich and powerful. I went all over the world. I feel God lives everywhere. There's so many people who set up a lot of this abuse in motion. I never warned anybody about what happened. I knew I wouldn't be believed. Things never changed. After 16 years, I chose to leave. Literally, I'm sure there's at least 100 women that he assaulted. There are many who will never speak up because he kept it covered. And people were terrified. If you listen to any negativity about the teacher, it will pollute your spiritual destiny and you will fall. You will fall from grace. You will fall. Whenever allegations emerged about his behavior, Yogi Bhajan returned fire. I don't know what the lies are. I don't believe. Because my definition about lie is when you temporarily cannot face the truth. In 2004, after a long battle with diabetes and heart disease, Yogi Bhajan dies at his home in Espanola at the age of 75. Honoring the life and contributions of Yogi Bhajan, a leader of Sikhs, and expressing condolences to the Sikh community on his passing. Congress hails him as the king of spirituality. And recognize his legendary compassion, wisdom, kindness, and courage. But to many, his death means he'll never face justice. The amount of women that he did this to and the level of abuse. He sent us to the schools. He sent us to the camps. We were told to call him our grandfather. And the fact that we were just sexual beings for his taking is so infuriating and so hard. And it's like, I'm furious. I'm hurt. This is not the way a Sikh should behave. ਸੁਖਬੀਰ ਬਾਦਲ ਮੂੰਹ 'ਚ ਪੈਸੇ ਪਾ ਕੇ ਸਿੱਖ ਜਥੇਬੰਦੀਆਂ ਨੂੰ ਚੁੱਪ ਕਰਾਉਂਦਾ। ਤੁਸੀਂ ਦੇਖੋ ਪ੍ਰਮਾਤਮਾ ਦੇ ਘਰੇ ਹੀ ਡਾਕਾ ਮਾਰਦੇ ਨੇ। ਆਹ ਜਿਹੜੇ ਚੋਲੇ ਪਾਈ ਖੜੇ ਨੇ ਤੁਹਾਨੂੰ ਟੀਵੀ ਦੀ ਸਕਰੀਨ ਤੇ ਦਿਖਾਉਨੇ ਆ, ਇਹਨਾਂ ਨੂੰ ਸੁਖਬੀਰ ਬਾਦਲ ਪੈਸੇ ਦਿੰਦਾ, ਚੁੱਪ ਕਰਾਉਣ ਦੇ ਪੈਸੇ ਦਿੰਦਾ ਇਹਨਾਂ ਨੂੰ ਕਿ ਤੁਸੀਂ ਕੀ ਕਰਨਾ ਕਿ ਮੈਨੂੰ ਸੇਕਿਓ ਨਾ ਪੰਥ ਤੋਂ। ਕਿ ਜਿਹੜੀਆਂ ਬੇਅਦਬੀਆਂ ਕਰੀਆਂ ਨੇ ਸੁਖਬੀਰ ਬਾਦਲ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ, ਸਿੰਘਾਂ ਦੇ ਬੈਠਿਆਂ ਦੇ ਗੋਲੀਆਂ ਮਾਰੀਆਂ, ਪਰ ਇਹਨਾਂ ਨੇ ਪੰਥ ਤੋਂ ਸੇਕਣਾ ਸੀ ਸੁਖਬੀਰ ਬਾਦਲ ਨੂੰ। ਸੇਕਦੇ ਕਿਉਂ ਨਹੀਂ? ਕਿਉਂਕਿ ਮੂੰਹ 'ਚ ਪੈਸੇ ਪਾਉਂਦਾ। ਆਹ ਸਿੱਖ ਜਥੇਬੰਦੀਆਂ ਤੁਹਾਨੂੰ ਦਿਖਾ ਰਿਹਾ ਟੀਵੀ ਦੀ ਸਕਰੀਨ ਤੇ, ਇਹਨਾਂ ਨੂੰ ਦੇਖੋ, ਇਹਨਾਂ ਦੇ ਮੂੰਹ 'ਚ ਪੈਸੇ ਪਾਉਂਦਾ ਸੁਖਬੀਰ ਬਾਦਲ। ਇਹ ਕਿਵੇਂ ਪੰਥ ਤੋਂ ਸੇਕ ਸਕਦੇ ਨੇ? ਇਹ ਕਿਵੇਂ ਪੰਥ ਤੋਂ ਸੇਕ ਸਕਦੇ ਨੇ ਸੁਖਬੀਰ ਬਾਦਲ ਨੂੰ? ਅਗਰ ਕੋਈ ਹੋਰ ਬੇਅਦਬੀ ਕਰਦਾ ਤੇ ਹੁਣ ਨੂੰ ਕਦੇ ਕਾਲ ਤਖਤ ਸਾਹਿਬ ਤੋਂ ਸੇਕਿਆ ਹੋਣਾ ਸੀ, ਆ ਜਥੇਬੰਦੀਆਂ ਨੇ ਸੇਕਿਆ ਹੋਣਾ ਸੀ ਕਿ ਜੀ ਇਹਨੂੰ ਪੰਥ ਤੋਂ ਸੇਕਦੇ ਆ, ਇਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰੀ ਆ। ਹੁਣ ਬਾਦਲਾਂ ਨੂੰ ਕਿਉਂ ਮਾਫ ਕੀਤਾ ਜਾਂਦਾ? ਕਿਉਂਕਿ ਇਹਨਾਂ ਨੂੰ ਚੜਾਵਾ ਚੜਦਾ। ਤੁਸੀਂ ਦੇਖੋ ਕਿੰਨਾ ਨਜਾਇਜ਼ ਫਾਇਦਾ ਉਠਾਉਂਦੇ ਨੇ ਚੋਲੇ ਪਾ ਕੇ, ਕਿੰਨਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਆ ਤੁਹਾਡੇ ਸਾਹਮਣੇ ਆ ਸੁਖਬੀਰ ਬਾਦਲ ਜਦੋਂ ਇਹਨਾਂ ਨੂੰ ਪੈਸੇ ਦਿੰਦਾ, ਇਹਨਾਂ ਦੀ ਰਿਕਾਰਡਿੰਗ ਵੀ ਕਰਦਾ, ਇਹਨਾਂ ਦੀ ਆਡੀਓ ਵੀਡੀਓ ਰਿਕਾਰਡਿੰਗ ਹੁੰਦੀ ਆ, ਕਿਉਂਕਿ ਕਿਤੇ ਇਹ ਮੁੱਕਰ ਨਾ ਜਾਣ, ਕਿਤੇ ਇਹ ਸੁਖਬੀਰ ਬਾਦਲ ਦੇ ਉਲਟ ਕੋਈ ਫੈਸਲਾ ਨਾ ਲੈ ਲੈਣ, ਕਿਤੇ ਪੰਥ ਤੋਂ ਸੇਕ ਨਾ ਦੇਣ। ਉਹਦੇ ਕੋਲੇ ਪ੍ਰੂਫ ਨੇ,
ਇਹਨਾਂ ਨੂੰ ਪੁੱਠੇ ਟੰਗ ਦੇਗਾ, ਪੁੱਠੇ ਘੁਮਾ ਦੇਗਾ ਦੁਨੀਆ ਦੇ ਸਾਹਮਣੇ। ਆ ਜਥੇਬੰਦੀਆਂ ਨੂੰ ਜੇ ਇਹ ਪੰਥ ਤੋਂ ਸੇਕਦੀਆਂ ਨੇ ਸੁਖਬੀਰ ਬਾਦਲ ਨੂੰ, ਇਹ ਇਹਨਾਂ ਦਾ ਅਸਲੀ ਚਿਹਰਾ ਆ ਦੇਖੋ ਇਹਨਾਂ ਨੂੰ ਟੀਵੀ ਦੀ ਸਕਰੀਨ ਤੇ। ਤੁਸੀਂ ਕਹਿੰਦੇ ਹੋ ਸਿੱਖ ਜਥੇਬੰਦੀਆਂ ਨੇ ਇਹ ਸਾਡੇ ਮੋਹਰੀ ਨੇ, ਇਹ ਸਿੱਖ ਜਥੇਬੰਦੀਆਂ ਨੇ। ਇਹ ਦੇਖੋ ਕਿਵੇਂ ਵੇਚਦੇ ਨੇ, ਕਿਵੇਂ ਗੁਰੂ ਗੁਰਬਾਣੀ ਨੂੰ ਕਿਵੇਂ ਵੇਚਦੇ ਨੇ, ਕਿਵੇਂ ਸੌਦੇ ਕਰਦੇ ਨੇ, ਪੰਥ ਦਾ ਕਿਵੇਂ ਖੂਨ ਪੀਂਦੇ ਨੇ। ਇਹ ਕਾਤਲ ਨੇ, ਕਾਤਲ, ਇਨਸਾਨੀਅਤ ਦੇ ਕਾਤਲ, ਪੰਥ ਦੇ ਦੋਸ਼ੀ, ਪੰਥ ਦੇ ਦੁਸ਼ਮਣ ਆ ਤੁਹਾਡੇ ਸਾਹਮਣੇ ਆ ਦੇਖੋ ਸ਼੍ਰੋਮਣੀ ਕਮੇਟੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਦਿੱਤੀ। ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੈਨ ਦੇ ਨਾਲ ਲਿਖ ਦਿੱਤਾ। ਬਾਅਦ ਦੇ ਵਿੱਚ ਜਦ ਸੰਗਤ ਨੇ ਰੌਲਾ ਪਾਇਆ ਫਿਰ ਅਗਨ ਭੇਟ ਕਰ ਦਿੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ। ਫਿਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਕਰਨ ਲਈ ਲੈ ਕੇ ਜਾਂਦੇ ਨੇ, ਜੁੱਤੀਆਂ ਪਾ ਕੇ ਗੱਡੀ ਦੇ ਵਿੱਚ ਗੋਂਦਵਾਲ ਸਾਹਿਬ ਨੂੰ ਲੈ ਜਾਂਦੇ ਨੇ, ਉੱਥੇ ਜਾ ਕੇ ਅਗਨ ਭੇਟ ਕਰ ਦਿੰਦੇ ਨੇ। ਇਹ ਬੁੱਚੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ। ਇਹ ਗਰੇਵਾਲ ਨੇ ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ ਕੰਜਰ ਦੀ, ਇਹ ਜੋ ਸੁਖਬੀਰ ਬਾਦਲ ਬੁੱਚੜ ਦੇ ਨਾਲ ਆ, ਇਹਨਾਂ ਦਾ ਨਾ ਕੋਈ ਧਰਮ ਆ, ਨਾ ਇਹਨਾਂ ਦੀ ਕੋਈ ਜਾਤ ਆ ਕੰਜਰਾਂ ਦੀ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰੇ ਧਰਮਾਂ ਦੀ ਗੱਲ ਕੀਤੀ ਗਈ ਆ, ਸਰਬ ਸਾਂਝੀ ਗੁਰਬਾਣੀ ਆ। ਪਰ ਇਹ ਬੁੱਚੜ ਹਰ ਰੋਜ਼ ਹੀ ਬੇਅਦਬੀਆਂ ਕਰਦੇ ਨੇ। ਜੋ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਕੰਜਰ ਨੇ, ਇਹ ਕੰਜਰ ਨੇ ਕੰਜਰ। ਪਰ ਦੁੱਖ ਦੀ ਗੱਲ ਇੱਥੇ ਇਹ ਆ ਕਿ ਜਿਨ੍ਹਾਂ ਨੇ ਰੌਲਾ ਪਾਇਆ ਕਿ ਇਹਨਾਂ ਨੇ ਬੇਅਦਬੀ ਕਿਉਂ ਕੀਤੀ, ਉਹ ਵੀ ਗਰੇਵਾਲ ਨੂੰ ਸਾਫ਼ ਕਹਿ ਕੇ ਗੱਲ ਕਰ ਰਹੇ ਨੇ। ਲੱਤਾਂ ਭਾਰ ਨਹੀਂ ਚੱਲਦੀਆਂ, ਪਰ ਰੌਲਾ ਤਾਂ ਪਾ ਰਹੇ ਨੇ, ਪਰ ਲੱਤਾਂ ਨਹੀਂ ਭਾਰ ਚੱਲਦੀਆਂ। ਉਸ ਹਰਾਮੀ ਨੂੰ ਹਰਾਮੀ ਕਹਿ ਕੇ ਗੱਲ ਕਰਨੀ ਸੀ ਗਰੇਵਾਲ ਨੂੰ। ਉਸ ਗਰੇਵਾਲ ਪਾਪੀ ਨੂੰ ਕਹਿੰਦੇ ਨੇ ਸਾਫ਼ ਕਹਿ ਕੇ ਗੱਲ ਕਰਦੇ ਨੇ। ਤੁਸੀਂ ਆਪ ਹੀ ਸੁਣ ਲਓ, ਇਹ ਦੇਖ ਲਓ ਸਾਰੀ ਵੀਡੀਓ। ਪਾਵਨ ਸਰੂਪਾਂ ਦੇ ਪੈਨ ਦੇ ਨਾਲ ਸ਼ਬਦ ਕੱਟ ਕੇ ਲਿਖਿਆ ਗਿਆ। ਕੋਈ ਲਿਖ ਕਰ ਸਕਦਾ? ਗਰੇਵਾਲ ਸਾਹਿਬ ਕਹਿੰਦੇ ਵੀ ਜਿਵੇਂ ਵੀ ਹੈਗਾ ਵਾ ਤੁਸੀਂ ਇਹ ਤੋਂ ਸਬੂਤ ਮਿਟਾਓ। ਜਦੋਂ ਮੋਗੇ ਆਉਂਦੇ ਆ ਮੋਗੇ ਚੌਂਕ 'ਚ ਆਣ ਕੇ ਤੇ ਮਗਰੋਂ ਫੋਨ ਆਉਂਦਾ ਕਿ ਸਬੂਤ ਮਿਟਾਤੇ ਸਾਰੇ। ਗੋਂਦਵਾਲ ਸਾਹਿਬ ਕਿਹਾ ਜਾਂਦਾ ਕਿ ਇਹਨਾਂ ਸਰੂਪਾਂ ਨੂੰ ਅਗਨ ਭੇਟ ਕਰ ਦਿਓ। ਗਰੇਵਾਲ ਸਾਹਿਬ ਗੋਂਦਵਾਲ ਸਾਹਿਬ ਫੋਨ ਕਰਕੇ ਮਹਾਰਾਜ ਦੇ ਪਾਵਨ ਸਰੂਪ ਅਗਨ ਭੇਟ ਹੋਣ ਵਾਸਤੇ ਕਹਿੰਦੇ ਆ। ਮਿੰਟ ਸਰਦਾਰ ਜੀ, ਆਪਣੇ ਕੋਲ ਸਰਮਾਇਆ ਦਾ ਕਮੀ ਨਹੀਂ ਹੈ। ਨਹੀਂ ਗੁਰੂ ਗ੍ਰੰਥ ਸਾਹਿਬ ਵਾਸਤੇ ਪਾਲਕੀ ਸਾਹਿਬ ਜਾਣਾ ਜ਼ਰੂਰੀ ਆ ਜੀ। ਫਿਰ ਤੁਹਾਡਾ ਸੀਟਡ ਗੱਡੀਆਂ ਦੇ ਵਿੱਚ ਆਪਾਂ ਲੈ ਕੇ ਆਏ ਆ, ਜੁੱਤੀਆਂ ਪਾ ਕੇ ਲੈ ਕੇ ਆਏ ਆ। ਮਤਲਬ ਜੇ ਕੋਈ ਹੋਰ ਮਾਤੜ ਬੇਅਦਬੀ ਇਦਾਂ ਕਰਦੇ ਤਾਂ ਜਰਿਆ ਜਾ ਸਕਦਾ। ਜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਹੋਵੇ ਤਾਂ ਕਿੱਦਾਂ ਜਰਿਆ ਜਾਊਗਾ? ਇੱਥੇ ਮਰਜ਼ਾਦਾ ਵਾ, ਇਹਨਾਂ ਵਾਸਤੇ ਮਰਜ਼ਾਦਾ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਪੈਨ ਦੇ ਨਾਲ ਸ਼ਬਦ ਕੱਟ ਕੇ ਲਿਖਿਆ ਗਿਆ। ਕੋਈ ਲਿਖ ਕਰ ਸਕਦਾ? ਨਹੀਂ ਕਰ ਸਕਦਾ। ਤੇ ਜਦੋਂ ਉੱਥੋਂ ਦਾ ਪ੍ਰਚਾਰਕ ਆ ਸਰਵਨ ਸਿੰਘ, ਉਹਨੂੰ ਪਿੰਡ ਵਾਲੇ ਪਹੁੰਚ ਕਰਦੇ ਆ, ਉਹ ਸ਼੍ਰੋਮਣੀ ਕਮੇਟੀ ਮੈਂਬਰ ਗਰੇਵਾਲ ਦੇ ਨਾਲ ਸੰਪਰਕ ਕਰਦਾ। ਜਦੋਂ ਉਹਦੇ ਨਾਲ ਸੰਪਰਕ ਕਰਦਾ ਵਾ ਤੇ ਉਹ ਕਹਿੰਦਾ ਵਾ ਕਿ ਮਹਾਰਾਜ ਦੇ ਪਾਵਨ ਸਰੂਪ ਤੁਸੀਂ ਜਲਦੀ ਆ ਗੋਂਦਵਾਲ ਸਾਹਿਬ ਪਹੁੰਚਾ ਦਿਓ। ਤੜਕੇ 4 ਵਜੇ 6 ਵਜੇ ਦਾ ਟਾਈਮ ਰਿਪੋਰਟ ਦਿੰਦਾ ਜੀ। ਉਹ ਰਿਪੋਰਟ ਦਿੰਦਾ ਜਿਹੜਾ ਪ੍ਰਚਾਰਕ ਆ। ਗੋਇੰਦਵਾਲ ਸਾਹਿਬ ਆ ਗਿਆ ਨਾ ਜੀ, ਉਹ ਆਉਂਦਾ ਵਾ ਇੱਥੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਆਣ ਕੇ ਉਹ ਸਰੂਪਾਂ ਦੇ ਦਰਸ਼ਨ ਕਰਦਾ ਤੇ ਜਦੋਂ ਵੇਂਦਾ ਵਾ ਤੇ ਉਹ ਗਰੇਵਾਲ ਸਾਹਿਬ ਨੂੰ ਕਹਿੰਦਾ ਵਾ ਕਿ ਪਾਵਨ ਸਰੂਪ ਬਿਰਧ ਨਹੀਂਗੇ। ਇਹ ਤੇ ਛੇੜਛਾੜ ਹੋਈ ਹੈ ਤੇ ਬੇਅਦਬੀ ਹੋਈ ਆ। ਉਹਦੀ ਰਿਪੋਰਟ 'ਚ ਵੀ ਇਹ ਗੱਲ ਆ ਪ੍ਰਚਾਰਕ ਦੀ। ਪ੍ਰਚਾਰਕ ਇਹ ਗੱਲ ਕਹਿ ਦਿੰਦਾ ਵਾ ਗਰੇਵਾਲ ਸਾਹਿਬ ਨੂੰ, ਤੇ ਗਰੇਵਾਲ ਸਾਹਿਬ ਕਹਿੰਦੇ ਵੀ ਜਿਵੇਂ ਵੀ ਹੈਗਾ ਵਾ ਤੁਸੀਂ ਇਹ ਤੋਂ ਸਬੂਤ ਮਿਟਾਓ। ਮਹਾਰਾਜ ਦੇ ਪਾਵਨ ਸਰੂਪ ਜਿਹੜੇ ਆ ਜਲਦੀ ਤੋਂ ਜਲਦੀ ਸਵੇਰੇ ਤੁਸੀਂ ਗੋਂਦਵਾਲ ਸਾਹਿਬ ਪਹੁੰਚਾ ਦਿਓ। 6 ਵਜੇ ਦਾ ਟਾਈਮ ਬਣਦਾ। ਤੜਕੇ 4 ਵਜੇ ਪਿੰਡ ਵਾਲੇ ਕੁਝ ਨਾਲ ਲੱਗ ਕੇ 25 ਮਾਰਚ ਨੂੰ ਜਿੱਦਣ ਮੀਂਹ ਪੈਂਦਾ ਵਾ, ਗੜੇ ਪੈਂਦੇ ਆ, ਉਦਣ 25 ਮਾਰਚ ਨੂੰ ਪਿੰਡ ਵਾਲੇ ਨਾਲ ਤੇ ਨਾਲ ਪ੍ਰਚਾਰਕ ਮਹਾਰਾਜ ਦਾ ਪਾਵਨ ਸਰੂਪ ਇੱਕ ਲੈ ਕੇ ਉੱਥੋਂ ਗੁਰਦੁਆਰਾ ਸਾਹਿਬ ਤੋਂ ਤੇ ਤੁਰ ਪੈਂਦੇ ਗੋਂਦਵਾਲ ਸਾਹਿਬ ਵੱਲ ਨੂੰ। ਜਦੋਂ ਮੋਗੇ ਆਉਂਦੇ ਆ ਮੋਗੇ ਚੌਂਕ 'ਚ ਆਣ ਕੇ ਤੇ ਮਗਰੋਂ ਫੋਨ ਆਉਂਦਾ ਕਿ ਸਬੂਤ ਮਿਟਾਤੇ ਸਾਰੇ। ਪਰ ਉੱਥੇ ਆਉਂਦਾ ਵੀ ਨਹੀਂ, ਇੱਕ ਪਾਵਨ ਸਰੂਪ ਰਹਿ ਗਿਆ। ਫਿਰ 2 ਬੰਦੇ ਮਹਾਰਾਜ ਦੇ ਪਾਵਨ ਸਰੂਪ ਲੈ ਕੇ ਮੋਗੇ ਆਉਂਦੇ ਚੌਂਕ 'ਚ, ਉਹ ਫਿਰ ਦੋਵੇਂ ਸਰੂਪ ਗੋਂਦਵਾਲ ਸਾਹਿਬ ਪਹੁੰਚਾਏ ਜਾਂਦੇ ਆ। ਗੋਂਦਵਾਲ ਸਾਹਿਬ ਕਿਹਾ ਜਾਂਦਾ ਕਿ ਇਹਨਾਂ ਸਰੂਪਾਂ ਨੂੰ ਅਗਨ ਭੇਟ ਕਰ ਦਿਓ। ਪਰ ਉਹ ਅਗਨ ਭੇਟ ਕਰਨ ਦੇ ਯੋਗ ਪਾਵਨ ਸਰੂਪ ਨਵੇਂ ਆ, ਉਹ ਨਹੀਂ ਗਏ। ਉਹ ਤੁਹਾਡੀ ਰਿਪੋਰਟ ਵੀ ਕਹਿ ਰਹੀ ਆ। ਇਹ ਗੱਲ ਹੋ ਗਈ ਇੱਥੋਂ ਤੱਕ ਤੇ ਗਰੇਵਾਲ ਸਾਹਿਬ ਗੋਂਦਵਾਲ ਸਾਹਿਬ ਫੋਨ ਕਰਕੇ ਮਹਾਰਾਜ ਦੇ ਪਾਵਨ ਸਰੂਪ ਅਗਨ ਭੇਟ ਹੋਣ ਵਾਸਤੇ ਕਹਿੰਦੇ ਆ। ਉਦੋਂ ਬਾਅਦ ਇਹ ਪਿੰਡ ਵਾਲੇ ਜਿਹੜੇ ਇਹਨਾਂ ਦੇ ਨਾਲ ਗਰੇਵਾਲ ਸਾਹਿਬ ਦੇ ਨਾਲ ਆ ਸੰਪਰਕ ਵਾਲੇ ਆ, ਉਹਨਾਂ ਨੂੰ ਜਦੋਂ ਪਿੰਡ ਵਾਲੀ ਦੂਜੀ ਧਿਰ ਅਕਾਲ ਤਖ਼ਤ ਸਾਹਿਬ ਤੇ ਪਹੁੰਚ ਕਰਦੀ ਆ ਵੀ ਇਹਨਾਂ ਨੂੰ ਬੁਲਾਇਆ ਜਾਵੇ। ਜਿਹੜਾ ਦੋਸ਼ੀ ਆ ਲਿਖਣ ਵਾਲਾ ਉਹ ਤੇ ਲੱਭਦਾ ਨਹੀਂ। ਇੱਥੇ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਤੁਹਾਡੀ ਪੜਤਾਲੀਆ ਕਮੇਟੀ ਬਣਦੀ ਆ, ਉਹ ਪੜਤਾਲ ਕਰਕੇ ਤੇ ਦੋਸ਼ੀ ਪਾਉਂਦੀ ਆ ਇਹਨਾਂ ਨੂੰ, ਕਮੇਟੀ ਨੂੰ, ਪੁਰਾਣੀ ਨੂੰ ਤੇ ਨਵੀਂ ਨੂੰ, ਨਾਲ ਗ੍ਰੰਥੀ ਨੂੰ ਵੀ ਤੁਹਾਡੀ ਅਣਗਹਿਲੀ ਕਾਰਨ। ਅਣਗਹਿਲੀ ਕਾਦੀ? ਪਰ ਉੱਤੇ ਕੋਈ ਪੜਤਾਲ ਨਹੀਂ ਕੀਤੀ ਜਾਂਦੀ ਕੋਈ ਬੰਦੇ ਕਿਹੜੇ ਨੇ ਗੁਨਾਹ ਕੀਤਾ।
ਬੇਅਦਬੀ ਕਿਹਨੇ ਕੀਤੀ ਆ? ਮੁੜ ਕੇ ਪੰਜ ਪਿਆਰਿਆਂ ਸਾਹਿਬ ਦੇ ਕੋਲ ਭੇਜੇ ਜਾਂਦੇ ਆ, ਪੰਜ ਪਿਆਰੇ ਸਾਹਿਬ ਸੇਵਾ। ਮਿੰਟ ਸਰਦਾਰ ਜੀ, ਆਪਣੇ ਕੋਲ ਸਰਮਾਇਆ ਦਾ ਕਮੀ ਨਹੀਂ ਹੈ। ਨਹੀਂ ਗੁਰੂ ਗ੍ਰੰਥ ਸਾਹਿਬ ਵਾਸਤੇ ਪਾਲਕੀ ਸਾਹਿਬ ਜਾਣਾ ਜ਼ਰੂਰੀ ਆ ਜੀ। ਸੀਟਡ ਗੱਡੀਆਂ ਦੇ ਵਿੱਚ ਆਪਾਂ ਲੈ ਕੇ ਆਏ ਆ, ਜੁੱਤੀਆਂ ਪਾ ਕੇ ਲੈ ਕੇ ਆਏ ਆ। ਮਤਲਬ ਜੇ ਕੋਈ ਹੋਰ ਮਾਤੜ ਬੇਅਦਬੀ ਇਦਾਂ ਕਰਦੇ ਤਾਂ ਜਰਿਆ ਜਾ ਸਕਦਾ, ਜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਇਹ ਹੋਵੇ ਤਾਂ ਕਿੱਦਾਂ ਜਰਿਆ ਜਾਊਗਾ? ਕਰਦੇ ਆ ਦੁਬਾਰਾ ਕਰਾ ਲੈਣੇ ਦੁਬਾਰਾ ਕਰਦੇ ਆ ਜੀ। ਸਿੰਘ ਸਾਹਿਬ, ਆਪ ਜੀ ਦਾ ਨਾਮ? ਮੇਰਾ ਨਾਮ ਵਿਜੇ ਸਿੰਘ, ਤੁਹਾਡੇ ਕੋਲ ਦਾ ਕੀ ਐਸਜੀਪੀਸੀ ਦਾ? ਮੈਂ ਐਡੀਸ਼ਨ ਸੈਕਟਰੀ ਹਾਂ ਜੀ। ਅੱਜ ਜਿਨ੍ਹਾਂ ਦੇ ਖਿਲਾਫ ਦਰਖਾਸਤ ਦਿੱਤੀ ਜਾ ਰਹੀ ਉਹਨਾਂ ਦਾ ਨਾਂ ਕੀ ਹੈ, ਜਿਨ੍ਹਾਂ ਬਾਰੇ ਸ਼ਿਕਾਇਤ ਹੈ? ਹਾਂਜੀ, ਜਿਨ੍ਹਾਂ ਬਾਰੇ ਸ਼ਿਕਾਇਤ ਹੈ, ਜਿਨ੍ਹਾਂ ਦੇ ਖਿਲਾਫ ਉਹਨਾਂ ਦਾ ਉਹ ਤਾਂ ਨਾਂ ਕੀ? ਪੜ੍ਹਦਾ ਜੀ ਸਾਰਾ ਕੁਝ ਮੈਂ ਨਹੀਂ, ਉਹ ਦੱਸ ਰਹੇ ਨੇ ਕੀ ਨਾਂ ਹੈ? ਗੁਰਚਰਨ ਸਿੰਘ ਗਰੇਵਾਲ। ਗੁਰਚਰਨ ਸਿੰਘ ਪੜ੍ਹਦੇ ਜਾਣਦੇ ਹੋ ਤੁਸੀਂ? ਹਾਂਜੀ, ਸਾਡੇ ਜਨਰਲ ਸਕੱਤਰ ਨੇ। ਤੁਹਾਡੇ ਜਨਰਲ ਸਕੱਤਰ, ਤੁਹਾਡੇ ਜਨਰਲ ਸਕੱਤਰ ਦੇ ਖਿਲਾਫ ਹੀ ਸ਼ਿਕਾਇਤ ਹੈ। ਹਾਂ। ਉਹ ਤਾਂ ਤੁਹਾਡੇ ਨਾਲ ਵੱਡਾ ਕਿ ਛੋਟਾ? ਵੱਡਾ ਜੀ, ਵੱਡਾ, ਸਾਡੇ ਟਰਸਟੀ ਨੇ ਜੀ। ਓਕੇ ਜੀ, ਤੇ ਇਹ ਸ਼ਿਕਾਇਤ ਉਹਨਾਂ ਦੇ ਖਿਲਾਫ ਹੀ ਹੈ। ਕੋਈ ਨਹੀਂ। ਤੇ ਖੋਸਾ ਸਾਹਿਬ ਨੇ ਕਿਹਾ ਕਿ ਜੇ ਲੱਤਾਂ ਭਾਰ ਚੱਲਦੀਆਂ ਤੇ ਇਹ ਐਪਲੀਕੇਸ਼ਨ ਫੜੋ। ਇਹ 'ਚ ਕੋਈ ਲੱਤਾਂ ਭਾਰ ਚੱਲਣ ਵਾਲਾ ਕੋਈ ਮਤਲਬ ਨਹੀਂ ਇਹਦੇ ਵਿੱਚ। ਅਸੀਂ ਆਪਣੇ ਮਾਨਯੋਗ ਪ੍ਰਧਾਨ ਸਾਹਿਬ ਨਾਲ ਗੱਲ ਕਰਾਂਗੇ, ਹਨਾ ਜੀ, ਆਪਣੇ ਸਿਸਟਮ ਨਾਲ ਗੱਲ ਕਰਾਂਗੇ। ਤੋਂ ਬਾਅਦ ਲੱਤਾਂ ਭਾਰ ਚੱਲਣ ਵਾਲਾ ਤਾਂ ਕੋਈ ਮਤਲਬ ਨਹੀਂ। ਜਨਰਲ ਸਕੱਤਰ ਨੇ ਇਹਨਾਂ ਨੂੰ ਇਜਾਜ਼ਤ ਹੈ ਜੀ ਇਹ ਜਹੇਦਾਰ? ਨਹੀਂ, ਇਹ ਮੈਂ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਇਜਾਜ਼ਤ ਨਹੀਂ, ਇਹ ਤਾਂ ਨਹੀਂ, ਇਸ ਬਾਰੇ ਕੋਈ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਕਰੇਗਾ ਉਹ ਸਜ਼ਾ ਭੁਗਤੇ। ਸਵਾਲ ਇਹ ਹੈ ਮੇਰਾ, ਸ਼੍ਰੋਮਣੀ ਕਮੇਟੀ ਨੇ ਜਿਹੜਾ ਪਾਪ ਕੀਤਾ, ਸਿੱਖਾਂ ਦੀ ਸ਼੍ਰੋਮਣੀ ਕਮੇਟੀ ਕਹਾਉਂਦੀ ਸੀ, ਪਰ ਇਤਿਹਾਸ ਸਿੱਖਾਂ ਦਾ ਸ਼੍ਰੋਮਣੀ ਕਮੇਟੀ ਨੇ ਤਬਾਹ ਕੀਤਾ, ਖਤਮ ਕੀਤਾ। ਆਹ ਜਾਗਦੇ ਸਬੂਤ ਪੂਰੀ ਦੁਨੀਆ ਦੇ ਸਾਹਮਣੇ ਨੇ। ਆਹ ਸ਼੍ਰੋਮਣੀ ਕਮੇਟੀ ਵਾਲੇ ਦੱਸਣ ਕਿ ਜਿਹੜਾ ਇਹਨੂੰ ਖੰਡਾ ਦੱਸਦੇ ਨੇ ਜਿਹਤੇ ਕ੍ਰਾਸ ਮਾਰਿਆ, ਇਹ ਕਿਹੜੇ ਸਾਡੇ 10 ਗੁਰੂਆਂ ਚੋਂ ਕਿਹੜੇ ਗੁਰੂਆਂ ਦਾ ਖੰਡਾ? ਆਹ ਖੰਡਾ ਤੁਹਾਨੂੰ ਦਿਖਾ ਰਿਹਾ, ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਗੁਰੂ 10ਵੇਂ ਪਾਤਸ਼ਾਹ ਜੀ ਦਾ ਖੰਡਾ। ਇਹਦੇ ਨਾਲ ਪਹਿਲੀ ਵਾਰੀ ਅੰਮ੍ਰਿਤ ਤਿਆਰ ਕੀਤਾ ਸੀ ਗੁਰੂ 10ਵੇਂ ਪਾਤਸ਼ਾਹ ਜੀ ਨੇ। ਇਹ ਖੰਡਾ ਸਿਰਫ ਆਨੰਦਪੁਰ ਸਾਹਿਬ ਤੱਕ ਹੀ ਰਹਿ ਗਿਆ। ਨਾ ਇਸ ਤਰ੍ਹਾਂ ਦਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ, ਨਾ ਇਦਾਂ ਦਾ ਖੰਡਾ ਤੁਹਾਨੂੰ ਪੂਰੀ ਦੁਨੀਆ ਤੇ ਕਿਸੇ ਗੁਰੂ ਘਰ ਮਿਲੇਗਾ। ਜਿਹੜਾ ਅੰਗਰੇਜ਼ਾਂ ਦਾ ਲੋਗੋ ਸੀ ਉਹ ਪ੍ਰਚਲਿਤ ਕਿਹਨੇ ਕੀਤਾ? ਸ਼੍ਰੋਮਣੀ ਕਮੇਟੀ ਨੇ। ਸਾਡੀਆਂ ਪੁਰਾਣੀਆਂ ਇਮਾਰਤਾਂ ਗੁਰੂ ਘਰਾਂ ਦੀਆਂ ਢਾਹ ਕੇ, ਇਤਿਹਾਸ ਮਿਟਾ ਕੇ, ਨਵੀਆਂ ਇਮਾਰਤਾਂ ਕਾਰ ਸੇਵਾ ਦੇ ਨਾਂ ਤੇ ਬਣਾ ਕੇ ਉਹਦੇ ਤੇ ਉਹ ਲਾ ਦਿੱਤਾ ਅੰਗਰੇਜ਼ਾਂ ਦਾ ਲੋਗੋ। ਥੋਂ ਤੁਸੀਂ ਦੇਖੋਗੇ ਪੂਰੀ ਦੁਨੀਆ ਤੇ ਅੰਗਰੇਜ਼ਾਂ ਦਾ ਹੀ ਲੋਗੋ ਲੱਗਿਆ ਹੋਇਆ। ਉਹ ਥੱਲਿਓਂ ਚੌੜਾ ਉੱਤੋਂ ਚੌੜਾ, ਜਿਹਨੂੰ ਖੰਡਾ ਦੱਸੀ ਜਾਂਦੇ ਨੇ। ਸਾਡੇ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹ ਪਾਪ ਕਿਹਨੇ ਕੀਤਾ? ਸ਼੍ਰੋਮਣੀ ਕਮੇਟੀ ਨੇ ਕੀਤਾ। ਸ਼੍ਰੋਮਣੀ ਕਮੇਟੀ ਵਾਲੇ ਅਹੁਦੇਦਾਰਾਂ ਬੁੱਚੜਾਂ ਨੇ ਕੀਤਾ। ਇਹ ਤੁਹਾਨੂੰ ਦਿਖਾਉਨੇ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹ ਸਮੇਂ ਤੁਸੀਂ ਆਹ ਫੋਟੋ 'ਚ ਦੇਖ ਸਕਦੇ ਹੋ ਕਿ ਗੁਰੂ 10ਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜਿਆ ਹੋਇਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ। ਹੁਣ ਦੂਜੀ ਫੋਟੋ ਦੇਖੋ, ਜਦੋਂ ਅੰਗਰੇਜ਼ਾਂ ਨੇ ਇਹ ਨਿਸ਼ਾਨ ਸਾਹਿਬ ਤਾਰ ਦਿੱਤਾ ਸੀ ਗੁਰਦੁਆਰਿਆਂ ਚੋਂ। ਹੁਣ ਦੂਜੀ ਫੋਟੋ 'ਚ ਤੁਹਾਨੂੰ ਦਿਖਾਉਨੇ ਆ ਕਿ ਅੰਗਰੇਜ਼ਾਂ ਨੇ ਇੱਕ ਗੁਰਦੁਆਰੇ ਤੇ 5 ਆਪਣੇ ਝੰਡੇ ਚੜਾ ਦਿੱਤੇ। ਬ੍ਰਿਟਿਸ਼ ਹਕੂਮਤ ਨੇ 5 ਝੰਡੇ, ਉਹ ਵੀ ਤੁਸੀਂ ਦੇਖ ਲਓ। ਮੁੜ ਕੇ ਗੁਰੂ 10ਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਪੂਰੀ ਦੁਨੀਆ ਤੇ ਨਹੀਂ ਚੜਿਆ ਕਿਸੇ ਗੁਰਦੁਆਰੇ ਵੀ। ਇਹ ਨਿਸ਼ਾਨ ਸਾਹਿਬ ਦੀ ਫੋਟੋ ਤੁਸੀਂ ਸੋਨੇ ਵਿੱਚ ਵੀ ਬਣੀ ਦੇਖ ਸਕਦੇ ਹੋ ਹਰਮੰਦਰ ਸਾਹਿਬ ਦੇ ਵਿੱਚ। ਨਾ ਗੁਰੂ 10ਵੇਂ ਪਾਤਸ਼ਾਹ ਦਾ ਖੰਡਾ ਸਾਹਮਣੇ ਲੈ ਕੇ ਆਂਦਾ, ਨਾ ਗੁਰੂ 10ਵੇਂ ਪਾਤਸ਼ਾਹ ਦਾ ਗੁਰਦੁਆਰਿਆਂ 'ਚ ਨਿਸ਼ਾਨ ਸਾਹਿਬ ਚੜਾਇਆ। ਇਹ ਸਾਰਾ ਪਾਪ ਕੀਤਾ ਸ਼੍ਰੋਮਣੀ ਕਮੇਟੀ ਨੇ। ਇਹ ਸਿੱਖਾਂ ਦੀ ਹੋਂਦ ਖਤਮ ਕੀਤੀ, ਇਤਿਹਾਸ ਖਤਮ ਕੀਤਾ। ਕਿਹਨੇ? ਸ਼੍ਰੋਮਣੀ ਕਮੇਟੀ ਨੇ। ਇਹ ਸ਼੍ਰੋਮਣੀ ਕਮੇਟੀ ਨੇ ਬਹੁਤ ਵੱਡਾ ਕੰਮ ਕੀਤਾ ਜੋ ਪੂਰੀ ਦੁਨੀਆ ਦੇ ਸਾਹਮਣੇ ਆ। ਜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਅੱਜ ਦੇ ਅਹੁਦੇਦਾਰ ਨੇ 2023 ਅੱਜ ਦੇ ਅਹੁਦੇਦਾਰ ਨੇ, ਜਥੇਦਾਰ ਬਣੇ ਫਿਰਦੇ ਨੇ, ਇਹ ਦੱਸਣ ਬੁੱਚੜ ਪਾਪੀ ਕਿ ਸਾਡੇ ਕਿਹੜੇ ਗੁਰੂਆਂ ਦਾ ਖੰਡਾ, ਕਿੱਥੋਂ ਇਹਨਾਂ ਨੇ ਕਿਉਂ ਛਾਪਿਆ ਗੁਰਦੁਆਰਿਆਂ ਦੀਆਂ ਕੰਧਾਂ ਤੇ, ਕਿਉਂ ਪ੍ਰਿੰਟ ਕੀਤਾ ਰਮਾਲਿਆਂ ਤੇ, ਕਿਉਂ ਜਦੋਂ ਗੁਰਦੁਆਰੇ ਤੁਸੀਂ ਦੇਖਦੇ ਹੋ ਹਰਮੰਦਰ ਸਾਹਿਬ ਡੇਲੀ ਰੋਜ਼ ਹੀ ਹੱਥ 'ਚ ਫੜੇ ਹੁੰਦੇ ਨੇ ਉਹ ਝੰਡੇ ਅੰਗਰੇਜ਼ਾਂ ਦੇ ਉੱਤੇ ਲੱਗਿਆ ਹੁੰਦਾ ਲੋਗੋ ਅੰਗਰੇਜ਼ਾਂ ਦਾ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਉਂਦੇ ਨੇ ਤੁਸੀਂ ਦੇਖਿਆ ਹੋਣਾ, ਇਹ ਰੋਜ਼ ਪਾਪੀ ਪਾਪ ਕਰਦੇ ਨੇ। ਇਹ ਪਾਪੀਆਂ ਨੂੰ ਪੁੱਛੋ ਸੰਗਤੇ ਕਿ ਕਿਹੜੇ ਗੁਰੂਆਂ ਦਾ ਖੰਡਾ ਦੱਸਣ, ਇਹ ਕਿਹੜੇ ਗੁਰੂਆਂ ਦਾ ਖੰਡਾ। ਜਿਹੜਾ ਖੰਡਾ ਉਹ ਤੁਹਾਨੂੰ ਦਿਖਾ ਰਿਹਾ ਜੋ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਖੰਡਾ ਇੱਕੋ ਹੀ ਹੋਇਆ।
ਜੋ ਗੁਰੂ 10ਵੇਂ ਪਾਤਸ਼ਾਹ ਜੀ ਨੇ ਜਿਹਦੇ ਨਾਲ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਸੀ, ਨਾ ਤਾਂ ਅੱਜ ਰਹਿਤਾਂ ਦੱਸੀਆਂ ਜਾਂਦੀਆਂ ਨੇ ਗੁਰੂ 10ਵੇਂ ਪਾਤਸ਼ਾਹ ਦੀਆਂ ਕਰਹਿਤਾਂ ਦੱਸ ਕੇ ਜੋ ਅੰਗਰੇਜ਼ਾਂ ਨੇ ਲਿਖ ਦਿੱਤੀਆਂ ਸੀ ਕਰਹਿਤਾਂ, ਉਹੀ ਕਰਹਿਤਾਂ ਚੱਲਦੀਆਂ ਨੇ। ਕਿਉਂਕਿ ਜਦੋਂ ਸ਼੍ਰੋਮਣੀ ਕਮੇਟੀ ਬਣੀ ਉਸ ਵੇਲੇ ਉਸ ਸਮੇਂ ਹੀ ਅੰਗਰੇਜ਼ਾਂ ਨੇ ਮਜੀਠੀਆਂ ਨੂੰ ਸੰਭਾਲ ਦਿੱਤੀ। ਉਹ ਗਦਾਰ ਮਜੀਠੀਆਂ ਨੂੰ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦੇ ਕੇ ਮਾਰਿਆ, ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲਾਂ ਨੂੰ ਧੋਖੇ ਨਾਲ ਮਰਵਾਇਆ, ਜ਼ਹਿਰ ਦੇ ਕੇ ਮਾਰਿਆ, ਉਹ ਹਰਾਮਖੋਰ ਮਜੀਠੀਆਂ ਨੂੰ ਸੰਭਾਲ ਦਿੱਤੀ। ਉਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਦੀਆਂ ਕੀ ਕਰਤੂਤਾਂ ਨੇ ਤੁਹਾਨੂੰ ਸਭ ਨੂੰ ਪਤਾ। ਜੇ ਸ਼੍ਰੋਮਣੀ ਕਮੇਟੀ ਚੰਗੀ ਹੁੰਦੀ ਤਾਂ ਉਹ ਸਮੇਂ ਜਿਸ ਸਮੇਂ ਪਾਕਿਸਤਾਨ ਤੇ ਭਾਰਤ ਲੱਗ ਹੋਇਆ ਸੀ, ਉਹ ਸਮੇਂ ਪੰਜਾਬ ਲੱਗ ਹੋ ਸਕਦਾ ਸੀ। ਇਹ ਗਦਾਰਾਂ ਕਰਕੇ ਨਹੀਂ ਲੱਗ ਸੂਬਾ ਮਿਲਿਆ। ਇਹ ਸ਼੍ਰੋਮਣੀ ਕਮੇਟੀ ਦੀਆਂ ਕਰਤੂਤਾਂ ਨੇ। ਤੁਸੀਂ ਕਹਿੰਦੇ ਹੋ ਸ਼੍ਰੋਮਣੀ ਕਮੇਟੀ ਨੇ ਬੜੇ ਕੰਮ ਕੀਤੇ, ਜਿਨ੍ਹਾਂ ਨੇ ਕੰਮ ਕੀਤੇ ਉਹ ਸ਼ਹੀਦ ਹੋ ਗਏ, ਉਹ ਕੁਰਬਾਨੀਆਂ ਕਰ ਗਏ, ਪਰ ਜਿਨ੍ਹਾਂ ਨੇ ਮਲਾਈ ਖਾਧੀ, ਗੁਰੂ ਦੀ ਗੋਲਕ ਖਾਧੀ, ਉਹ ਸਭ ਦੇ ਸਾਹਮਣੇ ਆ। ਸਮੇਂ ਨਾਲ ਬੁੱਚੜ ਆਏ, ਪਾਪ ਕਰਕੇ ਚਲੇ ਗਏ। ਆ ਹੁਣ ਤੁਹਾਡੇ ਸਾਹਮਣੇ ਨੇ ਸਾਰੇ ਕੰਜਰ ਇਕੱਠੇ ਕੀਤੇ ਹੋਏ, ਤੁਹਾਨੂੰ ਦਿਖਾ ਰਹੇ ਆ ਟੀਵੀ ਦੀ ਸਕਰੀਨ ਤੇ। ਇਹਨਾਂ ਦੀਆਂ ਫੋਟੋਆਂ ਦੇਖ ਲਓ ਹਰਾਮੀਆਂ ਦੀਆਂ। ਇਹ ਹਰਾਮੀ ਸੀ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਤਬਾਹ ਕੀਤਾ ਤੇ ਇਤਿਹਾਸ ਵੀ ਖਤਮ ਕੀਤਾ। ਇਹ ਪਾਪੀ ਨੇ ਹਰਾਮੀ ਜਿਹੜੇ ਤੁਸੀਂ ਟੀਵੀ ਦੀ ਸਕਰੀਨ ਤੇ ਕੰਜਰਾਂ ਨੂੰ ਦੇਖ ਰਹੇ ਹੋ। ਇਹ ਇਹੀ ਕਹਾਉਣ ਵਾਲੇ ਨੇ। ਇਹਨਾਂ ਨੂੰ ਅਸੀਂ ਨਹੀਂ ਕਹਿ ਸਕਦੇ, ਇਹਨਾਂ ਦੀ ਨਹੀਂ ਕੋਈ ਤਾਰੀਫ ਕਰ ਸਕਦੇ, ਕਿਉਂਕਿ ਅੰਦਰੋਂ ਉਹ ਗੱਲਾਂ ਨਿਕਲਦੀਆਂ ਹੀ ਨਹੀਂ। ਰੋਣਾ ਨਿਕਲਦਾ, ਰੋਣਾ ਜਦ ਉਹ ਦੇਖਦੇ ਆ ਅੰਗਰੇਜ਼ਾਂ ਦਾ ਝੰਡਾ ਚੜਿਆ ਹੋਇਆ ਗੁਰਦੁਆਰੇ ਤੇ, ਰੋਣਾ ਨਿਕਲਦੇ ਆ, ਚੀਕਾਂ ਨਿਕਲਦੀਆਂ ਨੇ ਦੇਖ ਕੇ ਕਿ ਰੱਬਾ ਆ ਕੀ ਹੋ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 4 ਬੱਚੇ ਸੀ, ਚਾਰੇ ਹੀ ਸ਼ਹੀਦ ਹੋ ਗਏ। ਕੌਮ ਲਈ ਕਿੱਡੀਆਂ ਕੁਰਬਾਨੀਆਂ ਕੀਤੀਆਂ, ਪਰ ਅਸੀਂ ਕੀ ਕਰ ਰਹੇ ਹਾਂ? ਨਾ ਅੱਜ ਅਸੀਂ ਗੁਰੂ 10ਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾ ਰਹੇ ਹਾਂ, ਨਾ ਗੁਰੂ 10ਵੇਂ ਪਾਤਸ਼ਾਹ ਦਾ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕਰ ਰਹੇ ਹਾਂ। ਅੱਜ ਇਹ ਕੀ ਹੋ ਰਿਹਾ ਦੁਨੀਆ ਤੇ? ਉਹ ਗੁਰੂ ਘਰਾਂ ਦੀਆਂ ਕਮੇਟੀਆਂ ਹਰ ਇੱਕ ਗੁਰਪੁਰਬ ਮਨਾਉਂਦੀਆਂ ਨੇ, ਹਰ ਇੱਕ ਗੁਰਪੁਰਬ। ਕੀ ਡਰਾਮਾ ਚੱਲ ਰਿਹਾ? ਸਿਰਫ ਗੋਲਕੀ ਇਕੱਠੀ ਕਰਨੀ ਆ ਪਾਪੀਓ। ਕਦੋਂ ਸੁਧਰੋਗੇ? ਜਾਂ ਤਾਂ ਦੱਸੋ ਕਿ ਕਿਹੜੇ ਗੁਰੂਆਂ ਦਾ ਖੰਡਾ। ਜੇ ਤੁਹਾਡੇ ਕੋਲੇ ਜਵਾਬ ਹੈ ਨਹੀਂ ਪਾਪੀਓ, ਫਿਰ ਕਿਉਂ ਚੜਾਉਨੇ ਹੋ ਇਹ ਝੰਡਾ? ਕਿਉਂ ਚੜਾਉਨੇ ਹੋ? ਕਿਉਂ ਨਹੀਂ ਗੁਰੂ 10ਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜਾਉਂਦੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ? ਓਏ ਪਾਪੀਓ, ਸੋਨੂੰ ਦਿਖਾ ਰਹੇ ਆ, ਸੋਨੂੰ ਸੋਨੇ 'ਚ ਤਸਵੀਰ ਬਣੀ ਵੀ ਦਿਖਾ ਰਹੇ ਆ, ਸੋਨੂੰ ਜੋ ਖੰਡਾ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ ਉਹ ਵੀ ਦਿਖਾ ਰਹੇ ਆ। ਸਾਰਾ ਦੇਖ ਕੇ ਅਣਦੇਖਾ ਕਰਦੇ ਹੋ। ਕੀ ਸੋਨੂੰ ਦੀਦਾ ਨਹੀਂ ਜਾਂ ਕੀ ਸੋਨੂੰ ਸੁਣਦਾ ਨਹੀਂ? ਕਿਉਂ ਬੋਲੇ ਅੰਨੇ ਬਣੇ ਹੋ? ਗੁਰੂ 10ਵੇਂ ਪਾਤਸ਼ਾਹ ਦਾ ਪਵਿੱਤਰ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਵੋ। ਗੁਰੂ 10ਵੇਂ ਪਾਤਸ਼ਾਹ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕਰੋ। ਗੁਰੂ 10ਵੇਂ ਪਾਤਸ਼ਾਹ ਦੀਆਂ ਰਹਿਤਾਂ ਦੱਸੋ, ਇਹ ਕਰਹਿਤਾਂ ਬੰਦ ਕਰੋ ਪਾਪੀਓ।